सबको आसे तेरी पे सबको आसे तेरी बैठा घट घट अंतर तू ही उठा जग तू भिखारी फिरते है जग तू भिखारी फिरते है सबको दाता राम सबको दाता राम कोट ते तीस जाचे प्रभु नारे जो जाचो तो केवल राम कोट ते तीस जाचे प्रभु नायक दिन दे कोट नहीं बनना जिया सबना का जो जाचो तो केवल राम आन देशो आन देशो नाही का सब्जेक्ट बड़ा स्पष्ट किया है जे इसनु समझन सुनन तो बाद भी मनुख क्या फील लगांदा रवे आ करां के ना करां फैसला ना कर सके ता फिर दोष किसे ते नहीं वैसे तो मैं हैरान होना जेड़ा सिख जपजी साहब दा पाठ करदा है तेनु पढ़ो बाकी ते बाणियां बाबा कबीर जी दी बाणी जा विचार तक कदी कदाई साडे नाल संबंधित आपां लड़ी वार शुरू कर लिया कबीर जी दी विचारधारा नाल संबंधित हो गए नहीं ते कबीर जी दे शब्द उन्हां दी बाणी हर किसे नूं सांझ करन दा समां ही नहीं मिलदा सहज पाठ हुंदे ने अखंड पाठ हुंदे ने उदों इह बाणियां पढ़ियां जांदियां ने पर परिवार दे जीआं नूं संतन कोल बैठ के समझन सुनन दा कोई चांस नहीं होता पार्टी से पढ़ जाए भला इसलिए असीं आख सकते हैं कि बाबा करीम जी ने ये विचार सानूं आम जीवन विच सुनन नूं नहीं मिले हालांकि बड़े स्पष्ट विचार पर जपजी साहब का पाठ तो हर कोई जानता है जेड़ा सिख जपजी साहब का पाठ जान लै उन्हें भी यह भुलेखा नहीं रहना चाहिए जेड़ा सिख आसा दी वार का कीर्तन सुन लै ये तो साडे रोजाना जिंदगी नाल संबंधित चीजा ने ਜਿਹੜਾ ਸ੍ਰੀ ਆਸਾ ਦੀ ਵਾਰ ਦਾ ਕੀਰਤਨ ਸੁਣ ਲੈ ਸਮਝ ਲੈ ਉਹਨੂੰ ਵੀ ਕੋਈ ਮੁਬਾਲਤਾ ਨਹੀਂ ਰਹਿਣਾ ਚਾਹੀਦਾ ਹੁਣ ਇੱਥੇ
सब्जेक्ट इक्को है कि मेरा रब एक है, मैं केवल ते एक निरंकार दा एक राम दा उपाशक हाँ, उसे दा मगता जो चीज दी जीवन विच मैनू जरूरत होवे मैनू किसे होर दर ते नहीं जाना पैदा के स्पष्ट लफज बहुतियां थावां ते नहीं जाना पैदा। गुरु ने बाणी विच आख दिता कह लगे दूजे बहुते राह मन की मत्ती ठंडिया। दूजा लफज जिहड़ा है वो एक तो वध गया है इसलिए उत्थे बहुते राह पैदा हो गए ते उन्हां बहुते राहां प्रति फैसला करन वास्ते मत मजूस हो गई है भी केड़ा राह मेरा है, किन्नू अडॉप्ट करां, किन्नू छड़ दियां। मन की मत्ती खिंडियां कहन लगे उस खिंडियां होईयां मत्ती नाल बहुत पए असगार गोते खाए ना निकले। उस खिंडी हुई मत नाल किसे नू किनारा नहीं लभिया। जो मत खिंड जाए उनका एक आदर्श ना रहे, एक फैसला ना रहे, दुबदा विच पै जाए ते कहिंदे ने उस दुबदा दे समुंदर विच गोते खा खा के ही जीवन बिता देता है। उस दुबदा विच्चों उस भरम विच्चों निकल ही नहीं सकता। कहन लगे मन की मत्ती खिंडियां दूजे बहुते राह, मन की मत्ती खिंडियां बहुत पाए असगा डूंगे समुंदर विच गोते खाए ना निकले। तो उत्थे ही गोते खा रहे ने निकलते ने मन दुबदा विच। हुण सोचने वाली गल ये है जे इन्ना समर्थ सतगुरु समझा रहा हो बेझिझक होके बेपड़द होके किसे तोखले तो बाहर निकल के फिर भी असी मन की मत्ती खिंडिया विच ते दुबदा दे असगा समुद्र विच गोते खा रहे होइए सानू भरम पाए हुण आ करिए कि ना करिए। तां फिर दसो फैसला किन्ने देना है। दस की किसी बाबा कबीर जी ने सिर्फ ये लफज नहीं कही कि मैं जो जाचो तो केवल राम आन देव सोना है का। किसे होर देवी देवते नाल मेरा कोई संबंध नहीं। और तुसी जपजी साहिब दा पाठ करदे हो उन्दे विच भी लफज नहीं देवी देवते दा मंगता क्यों बना। क्योंकि सारे तो उसे दे दर दे मंगते ने, उसे दे दर दे मंगते ने। भला सोचियो जपजी साहब दा पाठ गुरु गोबिंद सिंह साहब ने ना कीता होवेगा। गुरु गोबिंद सिंह साहब जपजी साहब का पाठ ना करते हो जिन्हों ने लक का कोल रहन वाला गुटका जिंदा सब तो पहला बाणी ही जपजी साहब है। हम जपजी साहब ये कह रहे हैं Darn all
ਦੇਵਤਿਆਂ ਦਾ ਰਾਜਾ, ਇਸ ਲਈ ਜਿੰਨੇ ਉਹਦੇ ਰਾਜ ਵਿੱਚ ਉਹਦੇ ਨਾਲ ਸੰਬੰਧਿਤ ਹੁੰਦੇ ਰਈਅਤ ਰੂਪ ਵਿੱਚ ਦੇਵਤੇ ਨੇ, ਉਹ ਵੀ ਉਹਦੇ ਨਾਲ ਉਸ ਮਾਲਕ ਦੇ ਦਰ 'ਤੇ ਭਿਖਾਰੀ ਬਣ ਕੇ ਖੜੋਤੇ ਦੇਵਤਿਆਂ ਦਰ ਵਾਲੇ ਸਾਰੇ ਉਹਦੇ ਭਗਤ ਨੇ। ਬਲਕਿ ਮੁੱਖ ਰੂਪ ਵਿੱਚ ਹਿੰਦੂਇਜ਼ਮ ਦੇ ਜਿਹੜੇ ਤਿੰਨ ਦੇਵਤੇ ਵਸਤੂਆਂ ਨੂੰ ਦੇਵਤਿਆਂ ਦਾ ਨਾਮ ਦੇਣਾ, ਕਿਰਿਆ ਨੂੰ ਦੇਵਤਿਆਂ ਦਾ ਨਾਮ ਦੇਣਾ, ਇਹ ਬ੍ਰਹਮਨਿਜ਼ਮ ਸੀ। ਕਿਉਂਕਿ ਉਹਨੇ ਹਰ ਇੱਕ ਦੀ ਪੂਜਾ ਕਰਾਉਣ ਵਾਸਤੇ ਬਹੁਤ ਹੀ ਰੱਖ ਹੋਣੇ ਸਨ। ਹੁਣ ਉਹਨੇ ਤਿੰਨ ਚੀਜ਼ਾਂ ਜਿਹੜੀਆਂ ਸਨ ਉਹਨਾਂ ਨੂੰ ਦੇਵਤਿਆਂ ਦਾ ਨਾਮ ਦੇ ਦਿੱਤਾ, ਅਤੇ ਗੁਰੂ ਨੇ ਬਾਣੀ ਵਿੱਚ ਉਸ ਗੱਲ ਨੂੰ ਸਪਸ਼ਟ ਕੀਤਾ, ਕਹਿਣ ਲੱਗੇ ਸੰਸਾਰ ਨੂੰ ਪੈਦਾ ਕਰਨ ਵਾਲਾ, ਬਣਾਉਣ ਵਾਲਾ ਬ੍ਰਹਮਨਿਜ਼ਮ ਦੇ ਮੁਤਾਬਕ ਬ੍ਰਹਮਾ ਜਿਹੜਾ ਘਾਟ ਤੋਂ ਘਟਦਾ। ਇੱਕ ਸੰਸਾਰੀ ਇੱਕ ਭੰਡਾਰੀ, ਭੰਡਾਰੀ ਕਹਿੰਦੇ ਨੇ ਖਜ਼ਾਨੇ ਦੇ ਮਾਲਕ ਨੂੰ ਜਿਹੜਾ ਰੋਜ਼ੀ ਵੰਡਦਾ, ਉਹਨੂੰ ਬ੍ਰਹਮਨਿਜ਼ਮ ਵਿਸ਼ਨੂੰ ਕਹਿੰਦਾ। ਵਿਸ਼ਨੂੰ ਰੋਜ਼ੀ ਦਿੰਦਾ, ਬ੍ਰਹਮਾ ਘਟਦਾ, ਅਤੇ ਸ਼ਿਵ ਜੀ ਨੂੰ ਕਹਿੰਦਾ ਉਹ ਲੈ ਕਰਦਾ, ਮੌਤ ਦਾ ਦੇਵਤਾ। ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲੈ ਦੀਵਾਨ, ਪਰ ਗੁਰੂ ਕਹਿੰਦੇ ਨੇ ਖਿਆਲ ਕਰਿਓ ਇਹਨਾਂ ਦੇ ਹੱਥ ਕੁਝ ਨੇ, ਮੈਂ ਕਿਉਂ ਇਹਨਾਂ ਨੂੰ ਧਿਆਵਾਂ, ਇਹ ਤਾਂ ਆਪ ਕਿਸੇ ਦੇ ਨੌਕਰ ਨੇ ਜਿਹੜੇ ਕਿਸੇ ਦੇ ਚਲਾਇਆ ਚੱਲਦੇ ਨੇ। ਜਿਵੇਂ ਸੁਭਾਵ ਹੈ ਜਿਵੇਂ ਸੁਭਾਵ ਹੈ ਤਿਵੇਂ ਚਲਾਵ ਜਿਵ ਹੋਵੇ ਫੁਰਮਾਨ, ਜਿਵੇਂ ਇਹ ਹੁਕਮ ਕਰਦਾ ਹੈ ਮਾਲਿਕ ਉਵੇਂ ਚੱਲਦੇ ਨੇ। ਇਹਦਾ ਮਤਲਬ ਉਹਨਾਂ ਦੇ ਹੱਥ ਵਿੱਚ ਨਾ ਜਨਮ ਹੈ, ਨਾ ਰੋਜ਼ੀ ਹੈ, ਨਾ ਮੌਤ ਹੈ। ਨਮਦੇਵ ਨੇ ਵੀ ਕਹਿ ਦਿੱਤਾ, ਕਹਿਣ ਲੱਗਾ ਦੇਹ ਲੇਹ ਏਕ ਤੂੰ, ਹਰ ਚੀਜ਼ ਦੇਣ ਵਾਲਾ ਵੀ ਤੂੰ ਹੈ, ਲੈਣ ਵਾਲਾ ਵੀ ਤੂੰ ਹੈ, ਜੀਵਨ ਦੇਣ ਵਾਲਾ ਵੀ ਤੂੰ ਹੈ, ਲੈਣ ਵਾਲਾ ਵੀ ਤੂੰ, ਜਿਗਰ ਕੋਲ ਨਹੀਂ ਕੋਈ ਹੋਰ ਦੂਜਾ ਨਹੀਂ, ਮੈਂ ਕਿਸੇ ਹੋਰ ਦਰ ਦਾ ਮੰਗਤਾ ਕਿਉਂ ਬਣਾ। ਦੇਖੋ ਗੁਰਬਾਣੀ ਦੇ ਜਾਣਨ ਵਾਲਾ, ਪਾਠ ਕਰਨ ਵਾਲਾ, ਜਪਜੀ ਸਾਹਿਬ ਪੜ੍ਹਨ ਵਾਲਾ ਜੇ ਅਜੇ ਸੋਚੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਪਜੀ ਸਾਹਿਬ ਨਹੀਂ ਪੜ੍ਹਿਆ ਹੋਣਾ, ਫਿਰ ਉਹ ਉਹਨਾਂ ਨੂੰ ਆਪਣਾ ਦੇਵਤਾ ਮੰਨਦੇ ਹੋਣ। ਗੁਰੂ ਦੇਖਣ ਦੀ ਸ਼ਕਤੀ ਵੀ ਹਾਜ਼ਰ ਨਹੀਂ ਕਰ ਸਕੇ। ਗੁਮਾਸ਼ਤਾ ਨੌਕਰ ਬਣ ਕੇ ਖੜੋਤੇ ਨੇ ਪਰ ਉਹਨੂੰ ਦੇਖ ਨਹੀਂ ਸਕਦੇ, ਉਹਨੂੰ ਪਛਾਣ ਨਹੀਂ ਸਕਦੇ। ਦੇਵੀਆ ਨਹੀਂ ਜਾਣੇ ਮਰਮ ਸਭ ਉੱਪਰ ਅਲਖ ਪਾਰ ਬ੍ਰਹਮ। ਹੁਣ ਇਹ ਗੱਲ ਜਪਜੀ ਸਾਹਿਬ ਵੀ ਆਖ ਰਿਹਾ ਹੋਵੇ ਤੇ ਇਹ ਗੱਲ ਆਸਾ ਦੀ ਵਾਰ ਵੀ ਆਖ ਰਹੀ ਹੋਵੇ, ਉਹ ਵੀ ਕਹਿੰਦੀ ਜਿੱਡਾ ਜਿੰਨੇ ਦੇਵੀ ਦੇਵਤੇ ਆਖਦੇ ਨੇ ਭੈ ਵਿੱਚ ਪਵਣ ਵੈ ਸਰਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਆਸਾ ਦੀ ਵਾਰ ਭੈ ਵਿੱਚ ਅਗਨ ਕੱਢੇ ਬੇਗਾਰ
ਧਰਤੀ ਦੱਬੀ ਬਾਹਰ ਮੈਂ ਵਿੱਚ ਇੰਦ ਫਿਰੇ ਸਿਰ ਬਾਹਰ ਮੈਂ ਵਿੱਚ ਰਾਜਾ ਧਰਮ ਦੁਆਰ ਮੈਂ ਵਿੱਚ ਸੂਰਜ ਪੈ ਵਿੱਚ ਚੰਦ ਉਹ ਕਰੋੜੀ ਚਲਤ ਨੰਦ ਭੈ ਵਿੱਚ ਸਿੱਧ ਬੁੱਧ ਸੁਰਨਾਥ ਭੈ ਵਿੱਚ ਅਡਾਣੇ ਆਕਾਸ਼ ਭੈ ਵਿੱਚ ਜੋਧ ਮਹਾਂ ਬਲਸੂਰ ਭੈ ਵਿੱਚ ਆਵੈ ਜਾਵੈ ਪੂਰ ਸਗਲਿਆ ਭਾਉ ਲਿਖਿਆ ਸਿਰ ਲੇਖ ਨਾਨਕ ਨਿਰਭਉ ਨਿਰੰਕਾਰ ਸੱਚ ਇੱਕੋ ਦੂਜਾ ਨਹੀਂ ਨਾਨਕ ਨਿਰਭਉ ਨਿਰੰਕਾਰ ਇੱਕੋ ਉਹੋ ਹੀ ਰਾਮ ਹੈ ਜਿਹੜਾ ਨਿਰਭਉ ਹੈ ਨਹੀਂ ਤੇ ਬਾਕੀ ਜਿਹਨਾਂ ਨੂੰ ਅਸੀਂ ਰਾਮ ਮੰਨੀ ਫਿਰਦੇ ਹਾਂ ਗੁਰੂ ਕਹਿੰਦੇ ਨੇ ਅਗਲੀ ਲਾਈਨ ਅੰਦਰ ਨਾਨਕ ਨਿਰਭਉ ਨਿਰੰਕਾਰ ਹੋਰ ਕੇਤੇ ਰਾਮ ਰਵਾਲ ਹੋਰ ਬਹੁਤ ਸਾਰੇ ਰਾਮ ਜਿਹੜੇ ਨੇ ਜਿਹਨਾਂ ਨੂੰ ਅਸੀਂ ਦੇਵਤੇ ਤੇ ਜਿਹਨਾਂ ਨੂੰ ਵਕਰ ਦੇਵਤਾ ਉਹ ਤਾਂ ਹੁੰਦੇ ਰਾਹ ਦੀ ਧੂੜ ਨੇ ਰਾਹ ਦੀ ਧੂੜ ਮੈਨੂੰ ਇੱਕ ਯਾਦ ਜਦੋਂ ਅਸਲੀ ਭਰ ਦਾ ਵਿਆਖਿਆ ਸਾਹਿਤ ਕੀਰਤਨ ਹੋਇਆ ਦਿੱਲੀ ਆਪਣੇ ਕੰਪਨੀ ਜਿਹੜੀ ਰਿਕਾਰਡਿੰਗ ਕਰਦੀ ਸੀ ਉਹਨਾਂ ਨੇ ਸਾਰੇ ਆਸਾ ਦੀ ਵਾਰ ਰਿਕਾਰਡ ਕੀਤੀ ਟੀ ਸੀ ਵਾਲਿਆਂ ਨੇ ਦਰਸ਼ਨ ਕੁਮਾਰ ਦਰਸ਼ਨ ਕੁਮਾਰ ਉਹ ਸਾਡੇ ਨਾਲ ਵੀ ਬਹੁਤ ਪਿਆਰ ਕਰਦਾ ਪਰ ਆਖਰ ਉਹਦਾ ਚੁਗਿਰਦਾ ਵੀ ਸੀ ਉਹਨੂੰ ਕਿਸੇ ਨੇ ਆਖਿਆ ਵੀ ਜੇ ਤੁਸੀਂ ਆਸਾ ਦੀ ਵਾਰ ਦੇ ਇਸ ਸਲੋਕ ਦੇ ਇਸ ਲਾਈਨ ਦੇ ਅਰਥ ਕਰ ਦਿੱਤੇ ਤੇਰੇ ਤੇ ਹਿੰਦੂਇਜ਼ਮ ਵਾਲੇ ਜਿਹੜੇ ਨੇ ਬ੍ਰਾਹਮਣਿਜ਼ਮ ਵਾਲੇ ਉਹ ਨਾਰਾਜ਼ ਹੋ ਜਾਣਗੇ ਤੇਰੇ ਤੇ ਕੇਸ ਕਰ ਦੇਣਗੇ ਉੱਥੇ ਆਖਿਆ ਜਾ ਰਿਹਾ ਹੋਰ ਕੀਤੇ ਰਾਮ ਰਵਾਲ ਉਹਨੇ ਉਹ ਲਾਈਨ ਛੱਡ ਦਿੱਤੀ ਪਤਾ ਸਾਨੂੰ ਵੀ ਲੱਗ ਗਿਆ ਉਹਨੂੰ ਬੁਲਾਇਆ ਭਰਿਆ ਤੇਰੇ ਤੇ ਤੇਰਾ ਤਾਂ ਕੋਈ ਦੋਸ਼ ਨਹੀਂ ਅਸੀਂ ਜਵਾਬ ਦੇਣਗੇ ਗੁਰਬਾਣੀ ਸਾਹਿਬ ਕੁਝ ਕਹਿ ਰਹੀ ਹੈ ਤੂੰ ਮੇਰੇ ਕਹਿਣ ਦਾ ਮਤਲਬ ਫਿਰ ਕੰਪਲੀਟ ਹੋਈ ਆ ਸਾਡੀ ਵਾਰ ਤੂੰ ਮੇਰੇ ਕਹਿਣ ਦਾ ਮਤਲਬ ਸਾਨੂੰ ਤਾਂ ਗੁਰਬਾਣੀ ਸਪਸ਼ਟ ਕਰ ਰਹੀ ਹਰ ਇੱਕ ਚੀਜ਼ ਕਿ ਆਸਾ ਦੀ ਵਾਰ ਪੜ੍ਹਨ ਵਾਲਾ ਤੇ ਸਮਝਣ ਵਾਲਾ ਮੁੜ ਕੇ ਕਿਸੇ ਅਵਤਾਰ ਰਾਮ ਦਾ ਉਪਾਸ਼ਕ ਬਣੇਗਾ ਤੇ ਆਖੇਗਾ ਜਿਹੜਾ ਅਸੀਂ ਰੈਰਾਸ ਵਿੱਚ ਪੜ੍ਹ ਰਹੇ ਹਾਂ ਅੱਗੇ ਜਾ ਕੇ ਜੋ ਇਹ ਕਥਾ ਸੁਣੇ ਹਰਗਾਵੇ ਦੁੱਖ ਪਾਪ ਤੇ ਨਿਕਲਣਾ ਰਾਮ ਕਥਾ ਜੋ ਜੁਗਟਲ ਸਭ ਕੋ ਪੱਖ ਸਮੇਤ ਸੁਰਗਵਾਸ ਰਘਵਰ ਕਰ ਸਗਰੀ ਪੁਰੀ ਸਮੇਤ ਉਹ ਅਸੀਂ ਰਾਸ ਵਿੱਚ ਵੀ ਲੈ ਆਉਂਦੀ ਸਾਡੇ ਕੁਝ ਡੇਰੇ ਵਾਲਿਆਂ ਨੇ ਤੂੰ ਮੇਰੇ ਕਹਿਣ ਦਾ ਮਤਲਬ ਕੀ ਆਇਆ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਨਹੀਂ ਆਏ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਵਿੱਚ ਆਸਾ ਦੀ ਵਾਰ ਵੀ ਨਹੀਂ ਸਮਝੀ ਮੇਰੀ ਬਣਾਈ ਹੋਈ ਤਾਂ ਇਹ ਨਹੀਂ ਰੋਜ਼ਾਨਾ ਜੀਵਨ ਵਿੱਚ ਸਾਡੇ ਨਾਲ ਸੰਬੰਧਿਤ ਹਰ ਗੁਰਦੁਆਰੇ ਵਿੱਚ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਹਰ ਸਿੱਖ ਦੇ ਘਰ ਜਪਜੀ ਸਾਹਿਬ ਦੇ ਗੁਟਕੇ ਨੇ ਹਰ ਸਿੱਖ ਜਪਜੀ ਸਾਹਿਬ ਦਾ ਪਾਠ ਕਰਨ ਦਾ ਕਰੀਬ ਕਰੀਬ ਬਹੁਤਾਤ ਸਿੱਖ ਦੀ ਗਿਣਤੀ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰਨਾ ਚਲੋ ਜੇ ਭਲਾ ਕਰਦਾ ਹੋਵੇ ਤਾਂ ਫਿਰ ਕੋਈ ਮੁਗਾਲਤਾ ਉਹਨਾਂ ਦੀ ਉਪਾਸ਼ਨਾ ਕਰ ਰਿਹਾ ਸਵੇਰ ਕੀਰਤਨ ਵਿੱਚ ਮੈਂ ਚਾਹਾਂਗਾ ਕੁਝ ਹਿੱਸਾ ਤੁਹਾਡੇ ਨਾਲ ਉਹ ਵੀ ਸਾਂਝਾ ਕਰਾਂ ਜਿਹੜਾ ਮੇਰੇ ਮਨ ਚ ਮਨ ਦੀ ਮਨ ਚ ਨਾ ਲੈ ਜਾਏ ਸਾਡੇ ਭੁਲੇਖੇ ਦੂਰ ਹੋਣੇ ਚਾਹੀਦੇ ਸ਼ਬਦ ਦਾ ਆਰੰਭ ਹੈ ਬਾਬਾ ਕਬੀਰ ਜੀ ਦਾ ਉੱਥੇ ਵੀ ਮਕਸਦ ਇਹੋ ਭਰਿਆ ਮੈਂ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦਾ ਕਿਸੇ ਦਾ ਮੰਗਤਾ ਨਹੀਂ ਬਣਦਾ ਕਿਉਂਕਿ ਮੈਂ ਮੰਗਤਾ ਬਣਾ ਵੀ ਕਿਉਂ ਮੰਗਤੇ ਰਿਹਾ ਮੰਗਤਿਆਂ ਦਾ ਮੰਗਤਾ ਬਣਾ ਕਿਉਂਕਿ ਉਹ ਤੇ ਆਪ ਮੇਰੇ ਮਾਲਕ ਰੱਬ ਦੇ ਪ੍ਰਭੂ ਦੇ ਦਰਬਾਰ ਦੇ ਮੰਗਤੇ ਨੇ ਤੇ ਮੈਂ ਮੰਗਤਿਆਂ ਦਾ ਮੰਗਤਾ ਕਿਉਂ ਬਣਾ ਦਾਤੇ ਦਾ ਮੰਗਤ ਉਹ ਮੰਗਦੇ ਨੇ ਉੱਥੋਂ ਮੈਂ ਕਿਉਂ ਨਾ ਮੰਗ ਲਾਂ ਹੁਣ ਬਾਬਾ ਕਬੀਰ ਜੀ ਦਾ ਇਹ ਖਿਆਲ ਤੇ ਕਹਿੰਦੇ ਜਦੋਂ ਵੀ ਮੈਂ ਕੁਝ ਮੰਗਣਾ ਹੋਵੇ ਕਿਸੇ ਹੋਰ ਦਰ ਤੇ ਨਹੀਂ ਜਾਂਦਾ ਦੋ ਕੇਵਲ ਰਾਮ
गल पढ़न ते सुन वाला कभी आखेगा दे शिवा बर मोहे है, वो शिवा को क्यों मंगेगा? जेड़ा गुरबाणी जे गुरु दसम पातशाह जी गुरु ने सब जाने मंत्रां दा तां इस गल ते भी असीं गुरु नूं भी गुरु रूप विच नहीं देख रहे, ताकि वो ये नहीं समझते, वो ये नहीं जानते भी बाबा कबीर भी कह रहे हैं, गुरु नानक भी जपजी साहब विच कह रहे हैं, श्री आसा जी दीवार दे अंदर श्लोकों विच फिर गुरु नानक इस गल नूं दोहरा रहे हैं, इत्थे बाबा कबीर भी आख रहे हैं किसी होर देवी देवते नाल मेरा कोई सरोकार नहीं, कोई संबंध नहीं, मेरा दाता इको है, ते मैनू जिस चीज की लोड़ पवे मैं उस नाल संबंध जोड़ना फैसला। हम कहते कौन है, क्योंकि पिछली बार भी चार एग्जाम्पल सन ऐतकी फिर में समझ, क्योंकि बाबा कबीर जी ने शब्द का केंद्रीय भाव रहाओ की तुक जी है वह रखी है, जो जाचो तो केवल राम आन देव सो ना ही काम, ते बाकी सारी चीज विच इस सारी सारे शब्द विच इस गल दी महत्व नूं समझाने की कोशिश की, ते आख्या भी देखो महेश भी उनकी सिफत कर रहे, ब्रह्मा भी वेदा पुराणा राही उसे दे गीत गा रहे, मैं उन्हें छड़ के किसी होर दा मंगता क्यों बना? दुर्गा देवी जी वह भी उनके चरण कोई चसती है, मैं उनके उन्होंने छड़ के दुर्गा की उपासना क्यों करा? बाबा कबीर जी का शब्द हम ऐलकी भी मैं अगे बदा इस दो पदों में ऐलकी भी यो लफज ने बाबा कबीर जी ने लिया है कि मैं ये समझाने का समा मिल जाए कि दुनिया के लोग जिन्नी शक्ति है वो मेरे रब विच प्रभु विच है, तुसीं होर ना किसी शक्तियां नूं देख के उन्हूं देवी देवते दे नाम थले पूजा ना करो। कहिंदे ने चंद्रमा नूं भी देवता आखदे हो, चंद्रमा नूं देवता आखदे हो, बाबा कबीर कहिंदे ने ਉਹ ਦੇਵਤਾ ਤਾਂ ਵੱਧਦਾ ਘਟਦਾ ਰਹਿੰਦਾ, ਕਦੇ ਧਰਤੀ ਨੂੰ ਰੋਸ਼ਨੀ ਦਿੰਦਾ, ਕਦੇ ਨਹੀਂ ਦਿੰਦਾ, ਕਦੇ ਘੱਟ ਦਿੰਦਾ, ਕਦੇ ਜ਼ਿਆਦਾ ਦਿੰਦਾ, ਅਤੇ ਚੰਦਰਮਾ ਦੀ ਰੋਸ਼ਨੀ ਵਿੱਚ ਕੋਈ ਬਹੁਤੀ ਵੱਡੀ ਸ਼ਕਤੀ ਵੀ ਨਹੀਂ, ਪਰ ਕਹਿੰਦੇ ਨੇ ਮੇਰਾ ਪ੍ਰਭੂ ਜਿਹੜਾ ਗਿਆਨ ਦਾ ਸੂਰਜ ਹੈ, ਗਿਆਨ ਦਾ ਸੂਰਜ ਹੈ, ਜਦੋਂ ਉਹ ਸੂਰਜ ਅੰਦਰ ਚੜ੍ਹ ਪਵੇ, ਬਾਬਾ ਕਬੀਰ ਜੀ ਦਾ ਇੱਕ ਸ਼ਬਦ ਆਇਆ ਸੀ ਜਿਹਦੇ ਲਫ਼ਜ਼ ਸਨ ਗੱਲ ਚੱਲ ਰਹੀ ਹੈ ਸ਼ੀਸ਼ੇ ਦੀ, ਸ਼ੀਸ਼ੇ ਤੇ ਮਿੱਟੀ ਪੈ ਜਾਏ ਅੰਧੇਰੀ ਨਾਲ, ਤੇ ਉਹਦੇ ਤੋਂ ਬਾਅਦ ਬਾਰਿਸ਼ ਪੈ ਤੇ ਉਹ ਸ਼ੀਸ਼ੇ ਨੂੰ ਧੋ ਦੇਗੀ, ਤੇ ਜਦੋਂ ਸ਼ੀਸ਼ਾ ਧੋਪ ਜਾਏਗਾ ਅਸਮਾਨ ਦਾ ਸੂਰਜ ਜਿਹੜਾ ਹੈ ਉਹ ਸ਼ੀਸ਼ੇ ਦੇ ਵਿੱਚ ਆ ਜਾਏਗਾ, ਸ਼ੀਸ਼ੇ ਦੇ ਵਿੱਚ ਆ ਜਾਏਗਾ। ਕਹਿਣ ਲੱਗੇ ਭਇਆ
ਪ੍ਰਕਾਸ਼ ਉਦੈ ਭਾਨ ਜਬ ਚੀਨਾ ਭਾਨ ਕਹਿੰਦੇ ਨੇ ਸੂਰਜ ਨੂੰ। ਹੁਣ ਅੰਧੇਰੀ ਤੋਂ ਬਾਅਦ ਬਾਰਿਸ਼ ਤੇ ਬਾਰਿਸ਼ ਤੋਂ ਬਾਅਦ ਜਦੋਂ ਸੂਰਜ ਚੜ੍ਹਦਾ ਹੈ ਨਾ ਉਹਦੀ ਰੋਸ਼ਨੀ ਉਹਦੀ ਚਮਕ ਤੁਸੀਂ ਦੇਖਦੇ ਹੋ ਜ਼ਿਆਦਾ ਹੁੰਦੀ ਹੈ। ਉਹਦਾ ਚਮਕ ਜ਼ਿਆਦਾ ਹੋਣ ਦਾ ਕਾਰਨ ਕੀ? ਕਿਉਂਕਿ ਬਾਰਿਸ਼ ਨੇ ਅੰਧੇਰੀ ਦੀ ਮਿੱਟੀ ਦਾ ਫੈਲਾਓ ਘਟਾ ਦਿੱਤਾ ਹੁੰਦਾ ਹੈ। ਸਪੇਸ ਵਿੱਚ ਵੀ ਆਸਮਾਨ 'ਤੇ ਵੀ ਜਿਹੜੀ ਮਿੱਟੀ ਚੜ੍ਹੀ ਹੁੰਦੀ ਹੈ ਧੁੰਦ ਚੜ੍ਹੀ ਹੁੰਦੀ ਹੈ ਉਹ ਬਾਰਿਸ਼ ਨਾਲ ਬਹਿ ਜਾਂਦੀ ਹੈ, ਆਸਮਾਨ ਸਾਫ਼ ਹੋ ਜਾਂਦਾ। ਫਿਰ ਜਿਹੜਾ ਭਾਨ ਸੂਰਜ ਚੜ੍ਹਦਾ ਉਹਦੀ ਚਮਕ ਜ਼ਿਆਦਾ ਦਿਸਦੀ ਹੈ। ਕਹਿਣ ਲੱਗੇ ਮੈਂ ਉਸ ਰਾਮ ਦਾ ਉਸ ਮਾਲਕ ਦਾ ਉਪਾਸ਼ਕ ਹਾਂ ਜਿਹਦੇ ਦਰ 'ਤੇ ਇੰਨਾ ਗਿਆਨ ਦਾ ਵੱਡਾ ਸੂਰਜ ਚੜ੍ਹਦਾ ਹੈ, ਉੱਥੇ ਇਹ ਕਰੋੜਾਂ ਕਰੋੜਾਂ ਭਲਾ ਚੰਦਰਮੇ ਚੜ੍ਹ ਜਾਣ ਅਤੇ ਆਪਣੀ ਚਿਰਾਗ ਲਾਈਟਾਂ ਬਾਲ ਕੇ ਚਿਰਾਗ ਦੀਵੇ ਬਾਲ ਕੇ ਖੜ੍ਹੇ ਹੋ ਜਾਣ, ਕੁਝ ਵੀ ਨਹੀਂ। ਕਹਿਣ ਲੱਗੇ ਜਿਹੜਾ ਉਹਦੇ ਕੋਲੋਂ ਰੋਜ਼ੀ ਲੈ ਕੇ ਖਾ ਰਿਹਾ ਭਾਵ ਉਹਦੇ ਦਰ ਦਾ ਮੰਗਤਾ ਹੈ। ਫਿਰ ਕਹਿਣ ਲੱਗੇ ਨਵ ਗ੍ਰਹਿ ਕੋਟ, ਆ ਨੌ ਗ੍ਰਹਿ ਜਿਹੜੇ ਨੇ ਬਾਰਾਂ ਰਾਸਾਂ ਹੁੰਦੀਆਂ ਨੇ, ਨੌ ਗ੍ਰਹਿ ਹੁੰਦੇ ਜਿੰਨਾ ਗ੍ਰਹਿਆਂ ਦੇ ਚੱਕਰ ਵਿੱਚ ਪਿਆ ਹੋਇਆ। ਬ੍ਰਹਮਣਿਜ਼ਮ ਦੇ ਮੁਤਾਬਕ ਮਨੁੱਖ ਜਿਹੜਾ ਅੱਜ ਸਨੀਚਰ ਹੈ ਜੀ, ਅੱਜ ਸ਼ੁੱਕਰ ਹੈ ਜੀ, ਅੱਜ ਬ੍ਰਹਸਪਤੀ ਹੈ ਜੀ, ਉਹਨਾਂ ਗ੍ਰਹਿਆਂ ਵਿੱਚ ਪਿਆ ਹੋਇਆ। ਅਤੇ ਗੁਰੂ ਕਹਿੰਦੇ ਨੇ ਇੱਕ ਨੇ ਕਰੋੜਾਂ ਗ੍ਰਹਿ ਜਿਹੜੇ ਨੇ ਉਹਦੇ ਦਰਬਾਰ 'ਤੇ ਉਹਦੇ ਦਰ 'ਤੇ ਹੁਕਮ ਲੈਣ ਲਈ ਆਗਿਆ ਲੈਣ ਲਈ ਖਲੋਤੇ ਨੇ, ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰ ਸਕਦੇ। ਮੈਂ ਉਹਨਾਂ ਗ੍ਰਹਿਆਂ ਕੋਲੋਂ ਡਰੀ ਜਾਵਾਂ ਅਤੇ ਉਸ ਮਾਲਕ ਦੇ ਦਰ ਛੱਡ ਦਿਆਂ ਅਤੇ ਉਹਨਾਂ ਦਾ ਉਪਾਸ਼ਕ ਹੋ ਜਾਵਾਂ। ਅੱਜ ਫਲਾਣੇ ਦੇਵਤੇ ਦੀ ਪੂਜਾ ਕਰਨੀ, ਅੱਜ ਫਲਾਣੇ ਗ੍ਰਹਿ ਦੀ ਪੂਜਾ ਕਰਨੀ, ਗੁਰੂ ਨੇ ਆਖਿਆ ਕਹਿਣ ਲੱਗੀ ਧਰਮ ਤਾਂ ਮਨ ਨੂੰ ਜਿਹਨੂੰ ਅਸੀਂ ਧਰਮ ਰਾਜਾ ਆਖਦੇ ਹਾਂ ਉਹਦੇ ਕੋਲੋਂ ਡਰ ਨਾ। ਬ੍ਰਹਮਣਿਜ਼ਮ ਨੇ ਸਾਡੇ ਮਨਾਂ 'ਚ ਵਹਿਮ ਪਾ ਦਿੱਤਾ ਨਾ, ਜਦੋਂ ਉਸੇ ਮਨੁੱਖ ਮਰੇਗਾ ਉਹਨੂੰ ਧਰਮ ਰਾਜੇ ਦੇ ਦਰਬਾਰ ਵਿੱਚ ਪੇਸ਼ ਹੋਣਾ ਪਏਗਾ, ਉੱਥੇ ਉਹ ਸਜ਼ਾਵਾਂ ਦੇਵੇਗਾ, ਇਹਦੀ ਫਾਈਲ ਖੋਲੇਗਾ, ਕਿੰਨਾ ਕੁਝ ਉਡੰਬਰ ਬਣਾ ਦਿੱਤਾ। ਕਹਿਣ ਲੱਗੇ ਧਰਿਆ ਜੇ ਤੂੰ ਰਾਮ ਦਾ ਪ੍ਰਭੂ ਦਾ ਮਾਲਕ ਦਾ ਬਣ ਜਾਏ ਤਾਂ ਇੱਕ ਖਿਆਲ ਕਰੀ, ਉਹ ਜਿਹੜਾ ਧਰਮ ਹੈ ਨਾ, ਧਰਮ ਰਾਜਾ ਹੈ, ਉਹ ਤਾਂ ਉਹਦੇ ਦਰ ਦਾ ਪਹਿਰੇਦਾਰ ਹੈ, ਇਸ ਤੋਂ ਜ਼ਿਆਦਾ ਉਹਦੀ ਹੋਰ ਕੋਈ ਵੈਲਿਊ ਨਹੀਂ। ਧਰਮ ਉੱਥੇ ਕੋਈ ਚੀਜ਼ ਪੈਦਾ ਨਹੀਂ ਹੋ ਸਕਦੀ। ਜੀਵ ਨੇ ਜੀਵਨ ਜਿਹੜਾ ਉਹ ਪਵਨ ਨਾਲ ਸੰਬੰਧਿਤ ਹੈ। ਪਰ ਇੱਕ ਖਿਆਲ ਕਰਿਓ, ਆ ਲਫ਼ਜ਼ ਨਾਲ ਚੁਬਾਰੇ ਕਿਉਂ ਜੁੜਿਆ ਨੇ? ਚੁਬਾਰਾ ਘਰ ਦਾ ਉੱਪਰਲਾ ਹਿੱਸਾ ਹੁੰਦਾ ਹੈ ਤੇ ਬਜ਼ੁਰਗ ਜਾਣਦੇ ਨੇ ਚੁਬਾਰੇ ਹਰ ਘਰ ਵਿੱਚ ਨਹੀਂ ਸਨ ਹੁੰਦੇ, ਕੱਚੇ ਘਰਾਂ 'ਚ ਲੋਕ ਵਸਦੇ ਸਨ ਜਿਨ੍ਹਾਂ ਨੇ ਅੱਜ ਤੋਂ 60-70 ਸਾਲ ਪਹਿਲਾਂ ਦਾ ਜੀਵਨ ਦੇਖਿਆ ਦੱਸ ਨਹੀਂ ਦੇਖਿਆ। ਲੋਕ ਕੱਚੇ ਘਰਾਂ ਵਿੱਚ ਰਹਿੰਦੇ ਸਨ ਅਤੇ ਕੱਚੇ ਘਰਾਂ ਦੇ ਉੱਤੇ ਚੁਬਾਰੇ ਕਿੱਥੇ ਪੈਣ, ਥੱਲੇ ਵੀ ਦੀਵਾਰਾਂ ਕੱਚੀਆਂ ਹੁੰਦੀਆਂ ਸੀ। ਅਤੇ ਕੋਈ ਅਮੀਰ ਆਦਮੀ ਚੌਧਰੀ ਜਿਹੜਾ ਹੈ ਉਹ ਪੱਕੇ ਘਰ ਬਣਾਉਂਦਾ ਸੀ ਆਪਣੇ ਅਤੇ ਉਹਦੇ ਉੱਤੇ ਚੁਬਾਰਾ ਜ਼ਰੂਰ ਪਾਉਂਦਾ ਸੀ। ਪਰ ਆਪਣੇ ਬੁਕੇ ਆਲਾ ਪਸ ਚੁਬਾਰੇ ਕਿਉਂ ਆਇਆ? ਕਿਉਂਕਿ ਬਣੀ ਨਹੀਂ ਸੀ, ਹਰ ਪੱਖੋਂ ਸਮਝ ਲੈਣਾ ਉਹ ਚੁਬਾਰਾ ਕਿਉਂ ਹੁੰਦਾ ਸੀ। ਇਸ ਲਈ ਪਰ ਚੁਬਾਰੇ ਦੇ ਲਫ਼ਜ਼ ਦੇ ਜਿਹੜੇ ਇਹਦੇ ਅਰਥ ਵੀ ਸਮਝ ਲੈਣੇ। ਉਦੋਂ ਆ ਪੱਖਿਆਂ ਦਾ ਏਸੀ ਦਾ ਸਾਧਨ ਨਹੀਂ ਸੀ ਹੁੰਦਾ, ਪਵਨ ਨਾ ਪੱਖਿਆਂ ਤੋਂ ਨਾ ਏਸੀ ਤੋਂ ਹੁੰਦੀ ਸੀ ਅਤੇ ਅਮੀਰ ਆਦਮੀ ਆਪਣੇ ਘਰ ਦੇ ਉੱਪਰ ਚੁਬਾਰਾ ਪਾਉਂਦਾ ਸੀ ਤਾਂ ਕਿ, ਕਿਉਂਕਿ ਉੱਚੀ ਥਾਂ 'ਤੇ ਹਵਾ ਹਮੇਸ਼ਾ ਚੱਲਦੀ ਰਹਿੰਦੀ। ਅਤੇ ਚੌਬਾਰਾ ਲਫ਼ਜ਼ ਕਿਉਂ ਹੈ? ਚੌਬਾਰਾ ਦਾ ਅਰਥ ਹੁੰਦਾ ਚਾਰ ਦਰਵਾਜ਼ੇ, ਚੁਬਾਰਾ ਦਾ ਅਰਥ ਹੁੰਦਾ
बार कहने दरवाजे में अजय तक मालवेली बोल रही है बार दरवाजे में कहने छोटे दरवाजे में बारी आखते सन वड्डे दरवाजे में बार आखते सन बार बंद कर दे तो बार का अर्थ है दरवाजा ते चौ बारा का अर्थ है चारों तरफ जिंदे बारियां जा बार दरवाजे हो किस लिए क्योंकि हवा की पवन की जरूरत नहीं हुंदा सी पवन चलती सी पवन बदलती है अपना रुख कदे किसी दिशा वालों चलती है कदे किसी दिशा वालों चलती है कदे दक्षण की हवा कदे पश्चिम की हवा कदे पूर्व की हवा कदे उत्तर की हवा दिशा अपनी बदलती है पवन ताकि किसी दिशा तो भी पवन चले चौबारे नूं जरूर मिले इसलिए चौबारे दा अर्थ हुंदा सी चार चौफेरे चौहां पासे बार बना देने उहदा नाम हुंदा सी चौबारा चारों तरफ ते दरवाजिआं वाला पवन किसे पासिओं भी आवे इह अमीरी दी निशानी उदों पवन दे साधन चौबारा ही हुंदे सन ते सियाणे लोग ते बजुर्ग लोग जिन्हां कोल सफ़र पुजदे सन ਉਹ ਆਪਣਾ ਦੁਪਹਿਰਾ ਆਪਣਾ ਸਮਾਂ ਚੁਬਾਰੇ ਵਿੱਚ ਹੀ ਬਿਤਾਉਂਦੇ ਸਨ ਅਤੇ ਗੁਰੂ ਨੇ ਇੱਥੇ ਖਿਆਲ ਬਾਬਾ ਕਬੀਰ ਜੀ ਨੇ ਦਿੱਤਾ ਕਹਿਣ ਲੱਗੇ ਮੇਰਾ ਰੱਬ ਜਿਹੜਾ ਉਹ ਵੀ ਉੱਚੀ ਥਾਂ ਰਹਿੰਦਾ ਵੱਡਾ ਸਾਹਿਬ ਉੱਚਾ ਥਾਂ ਕਦ ਉੱਚਾ ਤਾਂ ਆਪਣਾ ਦਰਬਾਰ ਆ ਕਹਿਣ ਲੱਗੇ ਮੈਂ ਉਸਦਾ ਜਿਹੜਾ ਉੱਚਾ ਦਰਬਾਰ ਹੈ ਉਹਨੂੰ ਚੁਬਾਰੇ ਦਾ ਨਾਂ ਨਾ ਦਿਹਾਂ ਅਤੇ ਚੁਬਾਰੇ ਦਾ ਨਾਂ ਇਸ ਲਈ ਦੇਣਾ ਕਿਉਂਕਿ ਉਹ ਮਾਲਿਕ ਜਿੱਥੇ ਵੀ ਬੈਠਾ ਹੈ ਚਾਰੇ ਦਿਸ਼ਾਵਾਂ ਵਿੱਚ ਹੁੰਦਾ ਰਾਜ ਹੈ ਹਰ ਪਾਸੇ ਦੇਖ ਰਿਹਾ ਹੈ ਗੁਰਬਾਣੀ ਅੰਦਰ ਵੀ ਅਨੇਕਾਂ ਥਾਵਾਂ 'ਤੇ ਇਹੋ ਲਫਜ਼ ਆਏ ਨੇ ਕਿ ਉਹ ਚੌ ਦਿਸ਼ਾ ਵਿੱਚ ਰਾਜ ਕਰਦਾ ਹਰ ਪਾਸੇ ਹੁੰਦਾ ਰਾਜ ਹੈ ਹਰ ਪਾਸੇ ਨਿਗਾਹ ਰੱਖਦਾ ਅਤੇ ਉੱਚੀ ਥਾਂ 'ਤੇ ਰਹਿੰਦਾ ਇਸ ਲਈ ਉੱਥੇ ਪਵਨ ਜਿਹੜੀ ਹੈ ਉਸ ਅਸਥਾਨ 'ਤੇ ਉਹਦੇ ਉੱਚੇ ਟਿਕਾਣੇ ਵਿੱਚ ਹਮੇਸ਼ਾ ਹੀ ਝਾੜੂ ਬਰਦਾਰ ਹੋ ਕੇ ਉਹਦੇ ਹੁਕਮ ਵਿੱਚ ਚੱਲ ਰਹੀ ਹੈ ਅਤੇ ਕਹਿੰਦੇ ਨੇ ਉਹਦੇ ਦਰ 'ਤੇ ਉਹਦੇ ਹੁਕਮ ਵਿੱਚ ਚੱਲ ਰਹੀ ਹੈ ਪੈ ਫਿਰਦੇ ਉਹਦੀ ਮਰਜ਼ੀ ਬਿਨਾਂ ਨਹੀਂ ਲਫ਼ਜ਼ ਆਇਆ ਸਨ ਗਾਵਣ ਤੁਧ ਨੂੰ ਪਵਨ ਪਾਣੀ ਬੈਸੰਤਰ ਪਵਨ ਹਵਾ ਪਾਣੀ ਸਮੁੰਦਰ ਬੈਸੰਤਰ ਅੱਗ ਇਹ ਤੇਰੇ ਹੁਕਮ ਹੀ ਚੱਲ ਰਹੇ ਨੇ ਅਤੇ ਇੱਥੇ ਵੀ ਅੱਗੇ ਪਾਸੇ ਲਫਜ਼ ਆ ਗਏ ਨੇ ਕੋਟ ਸਮੁੰਦਰ ਪਾਣੀ ਦੇ ਭਰੇ ਹੋਏ ਅਤੇ ਮੈਂ ਕਹਿੰਦਾ ਇਹ ਤਾਂ ਤੇਰੇ ਦਰਬਾਰ ਦੇ ਇਹ ਮਾਲਿਕ ਤੂੰ ਐਡਾ ਮਹਾਨ ਹੈ ਤੂੰ ਇੰਨੀ ਐਡੀ ਵੱਡੀ ਆਪਣੀ ਸੰਪਦਾ ਅਤੇ ਇੰਨੀ ਵੱਡੀ ਰਾਜਧਾਨੀ ਜਿੱਥੇ ਸਾਰੇ ਸੰਸਾਰ ਨੂੰ ਪਾਲ ਰਿਹਾ ਉੱਥੇ ਸਮੁੰਦਰ ਜਿਹੜੇ ਨੇ ਤੇਰੇ ਦਰ ਦੇ ਪਾਣੀ ਹਾਰ ਭਾਵ ਪਾਣੀ ਢੋਣ ਵਾਲੇ ਨੇ ਮੈਂ ਹੁਣ ਸਮੁੰਦਰਾਂ ਦੀ ਪੂਜਾ ਕਰਾਂ ਕਿ ਜਿਹਦੇ ਦਰ ਦੇ ਪਾਣੀ ਹਾਰ ਨੇ ਉਹਨਾਂ ਦੀ ਪੂਜਾ ਕਰਾਂ ਕਹਿਣ ਲੱਗੇ ਸਮੁੰਦਰ ਮੈਂ ਜਦੋਂ ਦੇਖਣਾ ਮੈਂ ਕਹਿੰਦਾ ਹੇ ਮਾਲਕ ਤੂੰ ਐਡਾ ਮਹਾਨ ਇਹ ਭਾਵ ਤੇਰੀ ਸਾਰੀ ਰੋਮਾਵਲੀ ਹੈ ਰੋਮ ਨੇ ਤੂੰ ਐਡਾ ਮਹਾਨ ਹੈ ਤੇ ਮੈਂ ਉਸ ਮਹਾਨ ਜਿਹਦੇ ਸਾਰੀ ਬਨਸਪਤੀ ਰੋਮਾਵਲੀ ਹੈ ਜਿਹਦਾ ਸਮੁੰਦਰ ਪਾਣੀ ਭਰਦਾ ਹੈ ਪਵਨ ਜਿਹਦੇ ਚੁਬਾਰੇ ਉੱਚੇ ਅਸਥਾਨ ਤੇ ਉਹਦੇ ਹੁਕਮ ਵਿੱਚ ਚੱਲ ਰਹੀ ਹੈ ਤੇ ਐਡੇ ਗਿਆਨ ਦਾ ਪ੍ਰਕਾਸ਼ ਹੈ ਉਹਦੇ ਕੋਲ ਕਹਿਣ ਲੱਗੀ ਮੈਂ ਉਸ ਦਰ ਨੂੰ ਛੱਡ ਕੇ ਦੇਵੀ ਦੇਵਤਿਆਂ ਦੀ ਚੰਦਰਮਾ ਦੀ ਪੂਜਾ ਵੱਖਰਾ ਕਰਦਾ ਫਿਰਾਂ ਸਮੁੰਦਰ ਦੀ ਪੂਜਾ ਵੱਖਰੀ ਕਰਦਾ ਫਿਰਾਂ ਪਵਨ ਨੂੰ ਵੱਖਰਾ ਅਗਨ ਨੂੰ ਵੱਖਰਾ ਪੂਜਦਾ ਰਹਾਂ ਮੈਨੂੰ ਥਾਂ ਥਾਂ ਦੀ ਪੂਜਾ ਕਰਨ ਦੀ ਲੋੜ ਨਹੀਂ ਮੈਨੂੰ ਜਿਸ ਚੀਜ਼ ਦੀ ਲੋੜ ਹੋਵੇ ਮੇਰਾ ਮਾਲਕ ਇੱਕੋ ਹੀ ਹੈ ਜਿਹਦੇ ਅਧੀਨ ਸਾਰੇ ਨੇ ਕਹਿਣ ਲੱਗੇ ਜੋ ਜਾ ਚੋ
मालिक दा मंगता मैनू होर किसे दे दर दा मंगता बनना उलंबा नजर आता है। जे घर होंदे मंगन जाइए फिर उलंबा मिले तही भला सोचिए जो मैं अर्ज की जपजी साहब विच सब कुछ स्पष्ट किया हो आशा दी वार विच सब कुछ स्पष्ट किया हो बाबा कबीर जी वह गल नू बार बार दोहरा के एक एक दा नाम लै के देवी देवत्या दा यह भी नहीं कि छुपा के एक एक दे देवी देवत्या दा अगे जाके हुण सारे नाम बाकी भी आ जाने ने राम की है कृष्ण की सब दे नाम लै लै के समझा रहे हो कि ये सारे दा उन्दे पानी हार ने तू एक प्रभु दा बण भला इन्ना सब कुछ क्लीयर होने के बावजूद असी ये गल आख सकने कि गुरु गोबिंद सिंह साहब किसी देवी देवते दे पुजारी होंगे जा सिख किसी देवी देवते का पुजारी हो सकता है पर क्यों हो रहा है ये सब कुछ क्यों हो रहा है इस पर आप सवेरे भी विचार करेंगे दूजे शब्द राय गुरु बख्शिश करे इन्होंने शब्दों का खिमा दा जा चेता फतेह बुलाओ वाहिगुरु जी का खालसा। राम कली महला की